हरकिरत सिंह बल वालों गुरफतेह प्रवान करो। वाहिगुरु जी का खालसा, वाहिगुरु जी की फतेह। गुड मॉर्निंग संगत, वेख रहे सारे ही दर्शकों का, संगत का, स्रोतियां का तह दिलों स्वागत करते हैं। आस करते हैं, उम्मीद करते हैं सारे ही अकाल पुरख वाहिगुरु जी की कृपा सदका चढ़ती कला विच होवोंगे। श्री दरबार साहब अमृतसर तो हुक्मनामा जिहड़ा सिख जगत दे विच एक वड्डी अहमियत रखदा है, गुरु महाराज के गुरवाग तो सीध लेके सारा दिन जिहड़ा गुजारदे ने उहदा जिहड़ा प्रसारण तुसीं सुन रहे सी। उस तो बाद हाजरी विच तुहाडे हाजिर हैं, राजनीतिक, समाजिक, धार्मिक गल्लां दा चिंतन करन दे लई, विश्लेषण करने दे लई साडे कोल सूझवान जिहड़े विद्वान ने अपनी दृष्टिकोण तो इन्हां गल्लां दी जिहड़ी समीख्या करदे ने, चंगे विचार जिहड़े उत्पन्न हुंदे ने, तुहाडे विचार भी आउंदे ने उहनां दे राहीं जिहड़े सानूं भी जिहड़ी सूझी मिलदी है। असीं इही उम्मीद करदे हां कि जिहड़े चंगे विचार जिहड़े उत्पन्न होणे चाहीदे आ समाज दे विच, नरोआ समाज सिरजण दे लई एक चंगी जिहड़ी सोच आ उहदे उप्पर चलण लई चंगे विचारां दा होणा अति जरूरी है। हुक्मनामा साहिब दी व्याख्या हो चुकी है, उहदे विच अखीर वालियां दो पंक्तियां ते कुछ शब्द, लूक करत विकार विखड़े प्रभ नेर हू ते नेरिया, बिनवंत नानक दया धारो कार्ड भव जल फेरिया। अकाल पुरख वाहिगुरू हर थां व्यापक है, सारे सुनते ने, पर मनुखी प्रवृत्ति जिहड़ी है अजिहा लगता कि मैं कोई जे गलत काम पर्दे नाल कर रहा मैनू कोई नहीं देख रहा, भावें कि समाज दे विच लोग छिप के गलत काम कर सकते ने, जिहड़ी गल्लां दी गुरमत मनाही करती है ओह कर्म कीते जा सकते ने, पर अकाल पुरख दी नज़र तो कोई नहीं लुक सकता। इस करके जिहड़े भी कर्म करते ने गुरमत दे धारनी होना बड़ा जरूरी है, क्योंकि गुरमत दे विच अपने हर एक जिहड़ी संकल्प उहनां दी अपनी अपनी अहमियत है, पर यह मनुखी सुभा ते निर्भर करता है मनुख किवें उन्हां संकल्पां नूं अपनी अहमियत विच लैंदे ने। जिवें कि कड़ा, सिख धर्म दे विच पंज ककारां दे विच कड़े दी अपनी अहमियत है। कड़े बारे भी कहा जांदा है कि जदों असीं कोई चोरी दा कर्म करन लगे हां, कोई माड़ा कर्म करन लगे हां, किसी गरीब दे उत्ते जुल्म करन लगे हां, मजलूम दे उत्ते जुल्म करन लगे हां, उस वेले यह कड़ा याद दवाएगा कि यह गुरु गोबिंद सिंह महाराज की पछाण, जिहड़े वर्जित काम है गुरमत दे विच, जिहड़ी मर्यादा गुरमत नहीं आग्या दिंदी अजिहे काम करन लई, उत्थे इह कड़ा जिहड़ा साही हुंदा है, जिहड़ा याद एक चिन्ह संकल्प याद दवाउंदा कि एक गुरसिख का फर्ज की है। दूसरी पंक्ति विच दया करो, दया अकाल पुरख वाहिगुरू अगे अरदास कीती जांदी है, दया करो मैनू चरणां नाल जोड़ो। अरदास करदे आ पर उहनू प्रैक्टिकल जीवन दे विच वी लेना बड़ा जरूरी है, अपने आप ते गल जिहड़ी टिकाउणी बड़ी जरूरी है। दया असीं खुद अपनी निजी जिंदगी दे विच दया किन्नी करदे आ, किसी दे उपर सानू किसी दे हालात देख के दया किन्नी आउंदी है। विदेश की गल की जाए, जदों विदेशां दे विचों ये गल आउंदी है कि स्टूडेंट जिहड़े कर्जा चुक के इत्थों जांदे ने, उत्थे उहनां दा जिहड़ा रातां बतीत करदे ने, वड्डे वड्डे ब्रिजां दे थले रह के रात सौंदे ने, उस वेले सवाल बनदा है कि दया जे साडे धी पुत इत्थे एवें हुंदे तां असीं उहनां नाल अजिही वरता करदे। ये भी एक वड्डा सवाल है, तुसीं जानकारी दे सकदे हो सानूं कि जिहड़ा उत्थे स्टूडेंटां दी जिंदगी है किवें बरतीत हो रही है, किन्ना क सहयोग जिहड़े साडे पुराने वीर गए हुए आ उह किन्ना क सहयोग दिंदे ने। दया शब्द आ जिहड़ा अपने आप दे विच वड्डा संकल्प है। आओ जिहड़े अज दे मसले ने उहनां ते गलबात करदे हां। अज दे मसलियां दे विच जिहड़ी गलबात करन लई स्टूडियो विच साडे नाल मौजूद ने साडे सीनियर सत्कारयोग पत्रकार मदनदीप सिंह जी। मदनदीप सिंह जी सत श्री अकाल जी। सत श्री अकाल जी, तुहाडा बहुत बहुत स्वागत है जी। मदनदीप सिंह जी, गल करदे हां सीधी अदायगी दे मसले नूं लैके, बड़ी
ਦੁਬਿਧਾ ਸੀ ਜਿਹੜੀ, ਕਿਸਾਨ ਵੀ ਚਿੰਤਤ ਸੀ ਇਸ ਗੱਲ ਤੋਂ, ਪੰਜਾਬ ਸਰਕਾਰ ਵੀ ਦੁਬਿਧਾ ਵਿੱਚ ਕੁੜਿੱਕੀ ਦੇ ਵਿੱਚ ਫਸੀ ਹੋਈ ਸੀ। ਇਸ ਵੇਲੇ ਰਾਹਤ ਦੀ ਜਿਹੜੀ ਖਬਰ ਆ ਰਹੀ ਹੈ ਪੰਜਾਬ ਲਈ ਕਣਕ ਦੀ ਖਰੀਦ ਵਾਸਤੇ CCL ਨੂੰ ਜਿਹੜੀ ਹਰੀ ਝੰਡੀ ਦੇ ਦਿੱਤੀ ਗਈ ਹੈ, ਤੁਹਾਡੇ ਦ੍ਰਿਸ਼ਟੀਕੋਣ ਤੋਂ ਇਹ ਫੈਸਲਾ ਕਿਵੇਂ ਵੇਖਦੇ ਹੋ ਇਸ ਮਸਲੇ ਨੂੰ? ਦੇਖੋ, ਕਈ ਦਿਨਾਂ ਤੋਂ ਇਸ ਬਾਰੇ ਜਿਹੜਾ ਹੈਗਾ ਸੀ ਚਰਚਾ ਛਿੜ ਰਹੀ ਹੈ ਪੰਜਾਬ ਦੇ ਅੰਦਰ ਜੀ, ਕਿ ਕੀ ਬਣੇਗਾ, ਕਣਕ ਦੀ ਖਰੀਦ ਹੋਏਗੀ ਨਹੀਂ ਹੋਏਗੀ, ਹੋਊਗੀ ਤਾਂ ਕਿੱਦਾਂ ਹੋਊਗੀ। ਔਰ CC ਲਿਮਿਟ ਜਿਹੜੀ ਹੈ ਇਹਦੇ 'ਤੇ ਵੀ ਇਹ ਸੀ ਕਿ ਹਾਲੇ ਤੱਕ ਜਾਰੀ ਨਹੀਂ ਹੋਈ, ਹੋਰਨਾਂ ਸੂਬਿਆਂ ਦੇ ਵਿੱਚ 1 ਅਪ੍ਰੈਲ ਤੋਂ ਖਰੀਦ ਸ਼ੁਰੂ ਹੋ ਚੁੱਕੀ ਹੈ ਕਣਕ ਦੀ ਜੀ, ਪਰ ਪੰਜਾਬ ਉਡੀਕ ਕਰ ਰਿਹਾ ਸੀ ਕਿ ਕੇਂਦਰ ਵੱਲੋਂ ਕਦੋਂ ਇਹ ਜਾਰੀ ਹੋਵੇਗੀ ਰਾਸ਼ੀ, ਕਦੋਂ ਇਹਦੀ ਪਰਮਿਸ਼ਨ ਮਿਲਣੀ ਹੈ ਅਤੇ ਕਦੋਂ ਜਿਹੜੀ ਹੈਗੀ ਹੈ ਖਰੀਦ ਸ਼ੁਰੂ ਹੋਣੀ ਹੈ ਜੀ। ਪੰਜਾਬ ਦੀ ਇੱਕ ਤਰ੍ਹਾਂ ਦੀ ਇਹ ਜੀਵਨ ਰੇਖਾ ਹੈ ਜਿਹੜੀ ਇਹ ਲਿਮਿਟ ਹੈ ਨਾ ਜੀ, ਕਿਉਂਕਿ ਮੰਡੀਆਂ ਦੇ ਵਿੱਚ ਖਰੀਦ ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਜਦੋਂ ਸਰਕਾਰ, ਕੇਂਦਰ ਸਰਕਾਰ ਇਹ ਜਿਹੜਾ ਪੈਸਾ ਆ ਇਸ ਪੈਸੇ ਦੀ ਪਰਮਿਸ਼ਨ ਦਿੰਦੀ ਹੈ। ਸੋ ਪਿਛਲੇ ਲੰਬੇ ਸਮੇਂ ਤੋਂ ਇੱਕ ਵਿਚਾਰ ਚੱਲ ਰਹੀ ਸੀ ਔਰ ਚਰਚਾ ਚੱਲ ਰਹੀ ਸੀ ਔਰ ਇਹਦੇ ਵਿੱਚ ਫਿਕਰ ਵੀ ਹੋ ਰਿਹਾ ਸੀ ਕਿ ਇਸ ਵਾਰ ਕੇਂਦਰ ਸਰਕਾਰ ਦਾ ਰਵੱਈਆ ਕੀ ਹੋਵੇਗਾ ਜੀ, ਕਿਉਂਕਿ ਕੇਂਦਰ ਸਰਕਾਰ ਦੇ ਜਿਹੜੇ ਨਵੇਂ ਫਰਮਾਨ ਸੀ ਕਣਕ ਦੀ ਖਰੀਦ ਨੂੰ ਲੈ ਕੇ ਉਹ ਬੜੇ ਅਜੀਬ ਕਿਸਮ ਦੇ ਸੀ, ਜਿਵੇਂ ਅਸੀਂ ਲਗਾਤਾਰ ਉਹਦੇ 'ਤੇ ਡਿਸਕਸ ਕਰ ਰਹੇ ਹਾਂ, ਕਿਉਂਕਿ ਇਹ ਪੰਜਾਬ ਲਈ ਬਹੁਤ ਵੱਡਾ ਮਸਲਾ ਹੈ, ਪੰਜਾਬ ਦੀ ਕਿਸਾਨੀ ਨਾਲ ਜੁੜਿਆ ਹੋਇਆ, ਪੰਜਾਬ ਦੇ ਜੀਵਨ ਨਾਲ ਜੁੜਿਆ ਹੋਇਆ, ਇਕੱਲਾ ਪੰਜਾਬ ਦੇ ਜੀਵਨ ਨਾਲ ਹੀ ਨਹੀਂ ਜੁੜਿਆ ਹੋਇਆ, ਮੈਂ ਸਮਝਦਾ ਪੂਰੇ ਦੇਸ਼ ਦੇ ਜੀਵਨ ਨਾਲ ਜੁੜਿਆ ਹੋਇਆ, ਕਿਉਂਕਿ ਜਿਹੜੀ ਕਣਕ ਪੰਜਾਬ ਦੀਆਂ ਮੰਡੀਆਂ 'ਚ ਖਰੀਦੀ ਜਾਣੀ ਹੈ ਇਹ ਕਣਕ ਪੂਰੇ ਦੇਸ਼ ਦੀ ਜਨਤਾ ਦਾ ਢਿੱਡ ਭਰਦੀ ਹੈ। ਇਸ ਕਰਕੇ ਇਹ ਇੱਕ ਪੂਰੇ ਦੇਸ਼ ਦਾ ਮਸਲਾ, ਕੌਮੀ ਮਸਲਾ ਹੈ ਅਸਲ ਵਿੱਚ ਤਾਂ ਜੀ। ਪਰ ਜਿਹੜਾ ਜੇ ਪੰਜਾਬ ਨਾਲ ਅਸੀਂ ਇਹਦੀ ਗੱਲ ਕਰੀਏ, ਪੰਜਾਬ ਨਾਲ ਸੰਬੰਧਿਤ ਜੋ ਹੈ ਉਹ ਹੈ ਕਿ ਕਿਸਾਨੀ ਜੇ ਕਣਕ ਉਗਾ ਰਹੀ ਹੈ ਪੰਜਾਬ ਦੀ, ਕਣਕ ਦੀ ਪੈਦਾਵਾਰ ਕਰ ਰਹੀ ਹੈ ਤਾਂ ਕਿਹਦੇ ਲਈ ਕਰ ਰਹੀ ਹੈ? ਠੀਕ ਹੈ ਕਿ ਉਹਨੂੰ ਜਿਹੜੀ ਇਹਦੇ 'ਚੋਂ ਮਾਮੂਲੀ ਜਿਹੜੀ ਕਮਾਈ ਹੁੰਦੀ ਹੈ ਉਹਦੇ ਨਾਲ ਆਪਣਾ ਜੀਵਨ ਬਸਰ ਕਰਦਾ ਹੈ ਕਿਸਾਨ ਸਾਡਾ ਜੀ, ਪਰ ਨਾਲ ਦੇ ਨਾਲ ਜਿਹੜਾ ਸਭ ਤੋਂ ਵੱਡਾ ਮਸਲਾ ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਆ। ਪਰ ਸਰਕਾਰ ਨੇ ਕੀ ਕੀਤਾ ਪਿਛਲੇ ਦਿਨਾਂ ਦੇ ਵਿੱਚ, ਅਸੀਂ ਦੁਬਾਰਾ ਫਿਰ ਯਾਦ ਕਰਾ ਦਿੰਦੇ ਹਾਂ, ਸਰਕਾਰ ਨੇ ਇਹ ਕੀਤਾ ਕਿ ਕਣਕ ਦੀ ਖਰੀਦ ਦੇ ਉੱਤੇ ਕੁਝ ਸ਼ਰਤਾਂ ਲਾਗੂ ਕਰ ਦਿੱਤੀਆਂ ਜੀ, ਚਿੱਠੀਆਂ ਲਿਖਤੀਆਂ, ਪੰਜਾਬ ਸਰਕਾਰ ਨੂੰ ਵੀ ਲਿਖੀ ਹੈ ਔਰ FCI ਨੂੰ ਵੀ ਲਿਖੀ ਹੈ। ਚਿੱਠੀ ਇਹ ਲਿਖਤੀ ਕਿ ਇੱਕ ਤਾਂ ਕਣਕ ਦੀ ਕੁਆਲਿਟੀ ਕੀ ਹੋਣੀ ਚਾਹੀਦੀ ਹੈ, ਔਰ ਦੂਸਰਾ ਜਿਹੜਾ ਹੈਗਾ ਸਭ ਤੋਂ ਵੱਡਾ ਜਿਹੜਾ ਮਾਮਲਾ ਆ ਉਹ ਹੈਗਾ ਆੜ੍ਹਤੀਆਂ ਨੂੰ ਖਰੀਦ ਦੇ ਵਿੱਚੋਂ ਬਾਹਰ ਕੱਢਣ ਦਾ, ਔਰ ਨਾਲ ਦੇ ਨਾਲ ਜਿਹੜਾ ਇੱਕ ਮਾਮਲਾ ਇਹ ਵੀ ਹੈਗਾ ਕਿ ਉਸ ਕਿਸਾਨ ਨੂੰ MSP ਮਿਲੇਗੀ ਜਿਹੜਾ ਘੱਟੋ ਘੱਟ ਸਮਰਥਨ ਮੁੱਲ ਆ ਉਸ ਕਿਸਾਨ ਨੂੰ ਦਿੱਤਾ ਜਾਏਗਾ ਜਿਹੜਾ ਕਿਸਾਨ ਆਪਣੀ ਜ਼ਮੀਨ ਦਾ ਜਿਹੜਾ ਬਿਓਰਾ ਹੈ ਜੀ ਉਹ ਔਨਲਾਈਨ ਕਰੇਗਾ, ਜਿਹੜਾ ਕਿ ਸਰਕਾਰ ਨੇ, ਕੇਂਦਰ ਸਰਕਾਰ ਨੇ ਮੰਗ ਕੀਤੀ ਜਿਹਦੇ ਬਾਰੇ ਜੀ, ਕੇਂਦਰ ਸਰਕਾਰ ਨੇ ਇਹ ਮੰਗ ਕੀਤੀ ਹੈ ਕਿ ਕਿਸਾਨ ਇਹ ਦੱਸੇ ਵੀ ਉਹਨੇ ਕਿੰਨੀ ਜ਼ਮੀਨ ਦੇ ਉੱਤੇ ਫਸਲ ਬੀਜੀ, ਕਣਕ ਕਿੰਨੀ ਬੀਜੀ ਹੈ ਅਤੇ ਦੂਸਰੀਆਂ ਫਸਲਾਂ ਕਿਹੜੀਆਂ, ਯਾਨੀ ਕਿ ਜਿਹੜੀ ਜਿਹਦੇ ਤੋਂ ਉਹਨੂੰ MSP ਮਿਲਣੀ, ਜਿਹਦੇ 'ਤੇ ਘੱਟੋ ਘੱਟ ਸਮਰਥਨ ਮੁੱਲ ਮਿਲਣਾ ਆ ਉਹ ਕਿੰਨਾ ਰਕਬਾ ਜਿਹੜਾ ਉਹਦੀ ਬਿਜਾਈ ਕੀਤੀ ਗਈ ਆ ਜੀ। ਪਰ ਦੂਜਾ ਇਹ ਹੈ ਕਿ ਸਿੱਧੀ ਅਦਾਇਗੀ ਜਿਹੜੀ ਹੈਗੀ ਉਹ ਕਿਸਾਨਾਂ ਦੇ ਖਾਤਿਆਂ ਵਿੱਚ ਜਾਣੀ ਹੈ, ਉਹਨਾਂ ਕਿਸਾਨਾਂ ਦੇ ਜਿਹੜੇ ਇਹ ਬਿਓਰਾ ਪਾ ਦੇਣਗੇ। ਔਰ ਇਹਦੇ ਵਿੱਚ ਜਿਹੜਾ ਇੱਕ ਮਾਮਲਾ ਵੱਡਾ ਆਉਂਦਾ ਹੈ ਉਹ ਇਹ ਆਉਂਦਾ ਕਿ ਜੇ ਸਿੱਧੀ ਅਦਾਇਗੀ ਪਾਉਣਗੇ ਤਾਂ ਜਿਹੜੇ ਠੇਕੇ 'ਤੇ 40-45% ਜਿਹੜੇ ਕਿਸਾਨ ਕਾਸ਼ਤ ਕਰ ਰਹੇ ਆ ਉਹਨਾਂ ਦਾ ਕੀ ਬਣੇਗਾ ਜੀ, ਠੀਕ ਹੈ ਨਾ, ਵੀ ਉਹਨਾਂ ਨੂੰ ਪੈਸਾ ਕਿੱਥੋਂ ਮਿਲੇਗਾ? ਕਿਉਂਕਿ ਅਸੀਂ ਵਾਰ ਵਾਰ ਇਹ ਗੱਲ ਕਹਿ ਰਹੇ ਹਾਂ ਵੀ ਇੱਕ ਤਾਂ ਕਿਸਾਨਾਂ ਨੇ ਜਿਹਨਾਂ ਨੇ ਕਰਜ਼ਾ ਲਿਆ ਹੋਇਆ, ਜੇ ਬੈਂਕਾਂ ਦੇ ਵਿੱਚ ਸਰਕਾਰ ਪੈਸਾ ਪਾਏਗੀ ਤਾਂ ਉਹ ਪੈਸਾ ਕੱਟ ਵੀ ਸਕਦੇ, ਬੈਂਕ ਕੱਟਣਗੇ ਆਪਣੀ ਕਿਸ਼ਤ ਕੱਟਣਗੇ, ਜਾਂ ਜਿਹੜਾ ਉਹਨੇ ਪੈਸਾ ਲਿਆ ਜਿਹੜਾ ਡਿਸਪਿਊਟ ਚੱਲ ਰਿਹਾ ਉਹ ਪੈਸਾ ਸਾਰਾ ਰੱਖਣਗੇ ਜੋ ਰੱਖਦੇ ਆ, ਅਤੇ ਕੀ ਬਾਕੀ ਪੈਸਾ ਬਚੇਗਾ ਜਿਹੜਾ ਜਿਹੜੇ ਠੇਕੇ 'ਤੇ ਕਿਸਾਨ ਖੇਤੀ ਕਰ ਰਹੇ ਵੀ ਉਹਨਾਂ ਨੂੰ ਮਿਲ ਜਾਏ। ਸੋ ਇੱਕ ਠੇਕੇ 'ਤੇ ਕਿਸਾਨ ਜਿਹੜੇ ਖੇਤੀ ਕਰ ਰਹੇ ਆ 40%, ਜੇ 40% ਕਿਸਾਨਾਂ ਦੀ ਜਿਹੜੇ ਮਾਲਕ ਕਿਸਾਨ ਨੇ ਉਹਨਾਂ ਨਾਲ ਜੇ ਤਣਾਅ ਪੈਦਾ ਹੋਏਗਾ ਤਾਂ ਸਾਰੇ ਪੰਜਾਬ ਦਾ ਮਾਹੌਲ ਖਰਾਬ ਹੋ ਜਾਏਗਾ ਜੀ, ਸਾਰੇ ਪੰਜਾਬ 'ਚ ਤਣਾਅ ਪੈਦਾ ਹੋਏਗਾ ਔਰ ਆਪਸੀ ਰਿਸ਼ਤਿਆਂ 'ਚ ਤਣਾਅ ਪੈਦਾ ਹੋ ਜਾਣਾ ਆ। ਪੇਂਡੂ ਸੱਭਿਆਚਾਰ ਦੇ ਵਿੱਚ ਪੇਂਡੂ ਜਿਹੜਾ ਸਾਡਾ ਵਾਤਾਵਰਨ ਹੈ ਜਿਹਨੂੰ ਅਸੀਂ ਸ਼ੁੱਧ ਵਾਤਾਵਰਨ ਮੰਨਦੇ ਹਾਂ ਉਹਦੇ ਵਿੱਚ ਦੁਸ਼ਮਣੀਆਂ ਵਾਲਾ ਮਾਹੌਲ ਬਣ ਜਾਏਗਾ ਜੀ। ਔਰ ਹਾਲੇ ਤੱਕ ਸਰਕਾਰ ਨੇ
इस फैसले बारे कोई कोई अपना फैसला वापस नहीं लिया केंद्र सरकार ने। मनदीप सिंह जी दुविधा भी उसे तरह बनी पई है क्योंकि जेडे पत्र कैप्टन अमरिंदर सिंह ने चिट्ठियां घल्लियां सी केंद्र वल भावें पीयूष गोयल नूं होवे जां प्रधानमंत्री नूं कोई जवाब नहीं आया हजे तक। देखो जेड़े मामला हैगा चिट्ठियां दा जवाब तो उन्होंने मंगया नहीं, उन्होंने तो मंगया सी जवाब भी तुसीं सानूं इह दस्सो भी तुसीं कर की रहे हो और तुसीं बयान दे रहे हो या तुसीं लिखती भेज रहे हो, वह तो सरकारी एजेंडे दे विच शामिल हुंदा आ। मामला इस गल दा कि जिहड़ी एक इत्थे गल साफ करनी बड़ी जरूरी है बई जिहड़ी सीसी लिमिट आ इह की है ते जिहड़ा रौला है वह की है, सीधी अदायगी दा ते उह सारे मामले की हैगे आ। जिहड़ी सीसी लिमिट आ ਇਹ ਸਿਰਫ ਪੰਜਾਬ ਦੇ ਵਿੱਚੋਂ ਜਿਹੜੀ ਕਣਕ ਖਰੀਦੀ ਜਾਣੀ ਹੈ ਉਹਦੇ ਵਾਸਤੇ ਜਾਰੀ ਕੀਤੀ ਗਈ ਹੈ। ਹੁਣ ਇਹਦੇ ਵਿੱਚ ਇਹ ਸਪਸ਼ਟ ਨਹੀਂ ਕੀਤਾ ਗਿਆ ਕਿ ਇਹ ਪੈਸਾ ਜਿਹੜਾ ਹੈਗਾ ਇਹ ਸਰਕਾਰ ਨੂੰ ਦਿੱਤਾ ਜਾਏਗਾ ਜਾਂ ਕਿਸਾਨਾਂ ਨੂੰ ਦਿੱਤਾ ਜਾਏਗਾ ਸਿੱਧਾ, ਇਹਦੇ ਬਾਰੇ ਹਾਲੇ ਵੀ ਸਪਸ਼ਟ ਨਹੀਂ ਹੈਗਾ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਬਿਲਕੁਲ ਇਹ ਨਾ ਕਰਤੀ ਹੈ, ਇਨਕਾਰ ਕਰਤਾ ਹੈ ਕਿ ਅਸੀਂ ਜਿਹੜਾ ਕੇਂਦਰ ਸਰਕਾਰ ਦਾ ਫੈਸਲਾ ਹੈ ਪੰਜਾਬ 'ਚ ਲਾਗੂ ਨਹੀਂ ਹੋਣ ਦਿਆਂਗੇ, ਜੇ ਹਿੰਦੁਸਤਾਨ ਦੇ ਕਿਸੇ ਹੋਰ ਸੂਬੇ ਨੇ ਲਾਗੂ ਕਰਨਾ ਤਾਂ ਕਰੀ ਜਾਵੇ, ਅਸੀਂ ਨਹੀਂ ਕਰਾਂਗੇ ਜੀ, ਔਰ ਅਸੀਂ ਆੜ੍ਹਤੀਆਂ ਦੇ ਰਾਹੀਂ ਹੀ ਖਰੀਦ ਕਰਵਾਵਾਂਗੇ। ਔਰ ਇਹਦੇ ਨਾਲ ਕੀ ਹੈਗਾ ਵੀ ਇੱਕ ਤਾਂ ਇਹਦੇ ਨਾਲ ਇਕੱਲਾ ਇਹ ਨਹੀਂ ਨਾ ਵੀ ਆੜ੍ਹਤੀਆਂ ਨੂੰ ਵਿੱਚੋਂ ਕੱਢਣ ਦਾ ਮਾਮਲਾ ਹੈ, ਸਭ ਤੋਂ ਵੱਡਾ ਮਾਮਲਾ ਤਾਂ ਇਹ ਹੈਗਾ ਵੀ ਜਿਹੜੇ ਠੇਕੇ 'ਤੇ ਜ਼ਮੀਨ ਕਰਦੇ ਆ ਉਹਨਾਂ ਨਾਲ ਜਿਹੜਾ ਵਿਗਾੜ ਪੈਣਾ ਆ ਉਹ ਬੜਾ ਵੱਡਾ ਮਾਮਲਾ ਹੈਗਾ। ਆੜ੍ਹਤੀਆਂ ਨਾਲ ਵਿਗਾੜ ਪੈਣਾ ਉਹ ਵੀ ਮਾਮਲਾ ਹੈਗਾ ਕਿਉਂਕਿ ਕਿਸਾਨਾਂ ਦੇ ਆੜ੍ਹਤੀ ਕੰਮ ਆਉਂਦੇ ਆ। ਸੋ ਇਹ ਸਪਸ਼ਟ ਨਹੀਂ ਕੀਤਾ ਗਿਆ ਕਿ ਆੜ੍ਹਤੀਆਂ ਨੂੰ ਕਮਿਸ਼ਨ ਦਿੱਤਾ ਜਾਏਗਾ ਕਿ ਨਹੀਂ ਜੀ। ਔਰ ਦੂਸਰਾ ਇਹ ਵੀ ਨਹੀਂ, ਸਰਕਾਰ ਨੇ ਹਾਲੇ ਤੱਕ ਇਹ ਫੈਸਲਾ ਕੀਤਾ ਹਾਲੇ ਤੱਕ ਨਹੀਂ ਦੱਸਿਆ ਕਿ ਜਿਹੜਾ ਪੇਂਡੂ ਵਿਕਾਸ ਫੰਡ ਹੈ ਜਿਹੜਾ ਕਿ ਇਸ ਮੌਕੇ ਹੀ ਦਿੱਤਾ ਜਾਣਾ MSP ਦੇ ਨਾਲ ਹੀ ਦਿੱਤਾ ਜਾਣਾ, ਜਿਹੜਾ ਪੇਂਡੂ ਕਿਸਾਨ ਪੇਂਡੂ ਵਿਕਾਸ ਫੰਡ ਜਿਹੜਾ ਹੈ ਜੀ, ਜਿਹੜਾ ਕਿ 3% ਕੇਂਦਰ ਪੰਜਾਬ ਦੀ ਸਰਕਾਰ ਮੰਗ ਕਰ ਰਹੀ ਹੈ ਵੀ ਉਹ ਇਹਦੇ ਨਾਲ ਦਿੱਤਾ ਜਾਏਗਾ ਕਿ ਨਹੀਂ, ਹਾਲੇ ਤੱਕ ਕੇਂਦਰ ਨੇ ਇਹਦਾ ਕੋਈ ਫੈਸਲਾ ਨਹੀਂ ਕੀਤਾ। ਜਦ ਤੱਕ ਇਹ ਦੋ ਵੱਡੇ ਫੈਸਲੇ ਕੇਂਦਰ ਸਰਕਾਰ ਨਹੀਂ ਸਪਸ਼ਟ ਕਰਦੀ ਕਿ ਆੜ੍ਹਤੀਆਂ ਨੂੰ ਜਿਹੜਾ 2% ਆੜ੍ਹਤੀਆਂ ਨੂੰ ਦਿੱਤਾ ਜਾਂਦਾ ਹੈ ਉਹ ਕੇਂਦਰ ਸਰਕਾਰ ਦੇਵੇਗੀ ਕਿ ਨਹੀਂ ਦੇਵੇਗੀ ਜੀ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ, ਤੁਹਾਡਾ ਨਾਮ? ਬਲ ਸਾਹਿਬ, ਤੁਹਾਨੂੰ ਤੇ ਮਦਨਜੀਤ ਸਿੰਘ ਹੋਰਾਂ ਨੂੰ, ਤੁਹਾਡੇ ਸਟਾਫ ਨੂੰ, ਤੁਹਾਡੇ ਦਰਸ਼ਕਾਂ ਨੂੰ ਗੁਰਦੇਵ ਸਿੰਘ ਭੋਗਲ ਵੱਲੋਂ ਅਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਭੋਗਲ ਸਾਹਿਬ ਜੀ ਸਵਾਗਤ ਹੈ ਜੀ, ਚੜ੍ਹਦੀ ਕਲਾ ਜੀ? ਜੀ ਬਿਲਕੁਲ, ਚੜ੍ਹਦੀ ਕਲਾ ਦੁਆਵਾਂ ਨੇ ਤੁਹਾਡੀਆਂ। ਤੁਸੀਂ ਤੁਸੀਂ ਸੁਣਾਓ, ਠੀਕ ਠਾਕ ਹੋ? ਜੀ ਜੀ, ਚੜ੍ਹਦੀ ਕਲਾ ਜੀ। ਜੀ ਜੀ, ਆਪਣੇ ਬਲ ਸਾਹਿਬ, ਤੁਹਾਡੇ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਭਰਨ ਲਈ ਮੈਂ ਦਸ ਜੀ ਆ ਗਿਆ ਹੈਗਾ। ਸ਼ੁਕਰਾਨੇ ਜੀ, ਬਹੁਤ ਬਹੁਤ ਸ਼ੁਕਰਾਨੇ ਜੀ। ਸਾਨੂੰ ਵੀ ਉਡੀਕ ਰਹਿੰਦੀ ਹੈ ਜੀ, ਤੁਹਾਡੇ ਸੁਝਾਅ ਜਿਹੜੇ ਬੜੇ ਬਾ ਕਮਾਲ ਹੁੰਦੇ ਜੀ, ਤੁਹਾਡੀਆਂ ਕਾਵ ਪੰਕਤੀਆਂ ਵੀ ਬਾਖੂਬ ਹੁੰਦੀਆਂ, ਸਾਨੂੰ ਵੀ ਉਡੀਕ ਰਹਿੰਦੀ ਹੈ ਤੁਹਾਡੀ ਜੀ। ਬਹੁਤ ਧੰਨਵਾਦ, ਬਹੁਤ ਧੰਨਵਾਦ। ਦੇਖੋ ਮੈਂ ਇੱਕ ਬੇਨਤੀ ਕਰਦੇ ਹਾਂ ਬਲ ਸਾਹਿਬ, ਮੈਂ ਬੇਨਤੀ ਕਰਦੇ ਹਾਂ ਕਿ ਭਾਵੇਂ ਸ਼ਬਦਾਵਲੀ ਮੇਰੀ ਹੁੰਦੀ ਆ ਕੁਝ ਲਾਈਨਾਂ ਦੇ ਵਿੱਚ, ਪਰ ਇਹਦੇ ਵਿੱਚ ਜਿਹੜਾ ਆਦੇਸ਼ ਹੁੰਦਾ ਆ ਜਾਂ ਸੰਦੇਸ਼ ਹੁੰਦਾ ਆ ਜਾਂ ਉਪਦੇਸ਼ ਹੁੰਦਾ, ਉਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਦਾ ਹੁੰਦਾ ਆ ਜੀ। ਤੇ ਤੁਸੀਂ ਜਿਹੜੀ ਅੱਜ ਸ਼ੁਰੂਆਤ ਵਿੱਚ ਕਾਰਜਕ੍ਰਮ ਸ਼ੁਰੂ ਕਰਨ ਤੋਂ ਪਹਿਲਾਂ ਪ੍ਰੋਗਰਾਮ ਸ਼ੁਰੂ ਦੇ ਵਿੱਚ ਜਦੋਂ ਜਿਹੜੀ ਗੱਲ ਕੀਤੀ ਸੀ ਨਾ, ਮੈਂ ਅੱਜ ਉਹ ਤੇ 2-4 ਲਾਈਨਾਂ ਬੋਲਣੀਆਂ। ਤੁਸੀਂ ਕਿਹਾ ਸੀਗਾ ਵੀ ਸੋਚ ਬਦਲਣੀ ਆਪਣੀ ਜੀ, ਸੋਚ ਉੱਚੀ ਰੱਖਣੀ ਆ, ਜਿਵੇਂ ਗੁਰੂ ਨਾਨਕ ਪਾਤਸ਼ਾਹ ਤੁਸੀਂ ਗੁਰਮਤ ਦੀ ਗੱਲ ਕੀਤੀ ਸੀ, ਬਿਲਕੁਲ ਸਹੀ ਕੀ 16 ਨੇ ਤੁਸੀਂ ਗੱਲ ਸਹੀ ਕੀਤੀ ਸੀਗੀ ਵੀ ਗੁਰਮਤ ਤੇ ਮਨ ਮਤ ਦੋ ਚੀਜ਼ਾਂ ਨੇ, ਮਤ ਉੱਚੀ ਰੱਖਣੀ ਹੈ, ਮਨ ਨੀਵਾਂ ਤੇ ਮਤ ਉੱਚੀ ਰੱਖਣੀ ਹੈ। ਇਹ ਗੁਰੂ ਨਾਨਕ ਸਾਹਿਬ ਜੀ ਦਾ ਉਪਦੇਸ਼ ਵਾ ਸਾਰੀ ਮਨੁੱਖਤਾ ਵਾਸਤੇ, ਕਿਉਂਕਿ ਮਨ ਨੂੰ ਨੀਵਾਂ ਕਿਉਂ ਰੱਖਣਾ, ਕਿਉਂਕਿ ਬਲ ਸਾਹਿਬ ਮਨ ਜਿਹੜਾ ਇਹ ਸ਼ਰਾਰਤੀ ਬਹੁਤ ਵਾ, ਇਹ ਸ਼ਰਾਰਤੀ ਬਹੁਤ, ਇਹ ਕੁਝ ਦੇ ਕੁਝ ਕਰਾ ਦਿੰਦਾ ਹੈ ਇਸ ਨੂੰ। ਇਸ ਕਰਕੇ ਮਹਾਰਾਜ ਨੇ ਕਿਹਾ ਵੀ ਮਨ ਨੂੰ ਨਿਯਮ ਰੱਖਣਾ ਤੇ ਮਤ ਉੱਚੀ ਕਰਨੀ ਹੈ। ਜਿਹੜੀ ਤੁਸੀਂ ਗੱਲ ਕੀਤੀ ਸੀ ਵੀ ਸੋਚ ਉੱਚੀ ਰੱਖਣੀ ਆ, ਸੋਚ ਚੰਗੀ ਰੱਖਣੀ ਆ, ਤੇ ਮਹਾਰਾਜ ਦੇ ਬਾਣੀ ਚ ਆਪ ਲਿਖਦੇ ਨੇ ਵੀ ਮਨ ਮੈਲੇ ਸਭ ਕੁਛ ਹੈ ਮੈਲਾ, ਤਨ ਧੋਤੇ ਮਨ ਅੱਛਾ ਨਾ ਹੋਏ। ਜੇ ਤੁਹਾਡਾ ਮਨ ਮੈਲਾ ਆ ਇਹ ਇੰਨਾ ਸ਼ਰਾਰਤੀ ਆ, ਜੇ ਮਨ ਮੈਲਾ ਤੁਹਾਡਾ ਸਭ ਕੁਛ ਮੈਲਾ ਤਾਂ ਤੁਹਾਡੀਆਂ ਅੱਖਾਂ ਮੈਲੀਆਂ ਨੇ ਜੀ, ਦੂਸਰਿਆਂ ਦੇ ਧੰਨ ਵੱਲ ਦੇਖਣਗੀਆਂ ਇਹ ਅੱਖਾਂ, ਲੋਕਾਂ ਦੀਆਂ ਕੁੜੀਆਂ ਵੱਲ ਦੇਖਣਗੀਆਂ ਇਹ ਅੱਖਾਂ। ਤੇ ਜੇ ਤੁਹਾਡਾ ਮਨ ਮੈਲਾ ਤੁਹਾਡੇ ਕੰਨ ਮੈਲੇ ਨੇ, ਜੇ ਮਨ ਮੈਲਾ ਤੇ ਕੰਨ ਮੈਲੇ ਨੇ, ਲੋਕਾਂ ਦੀ ਚੁਗਲੀ ਨਿੰਦਾ ਸੁਣਗੇ, ਲੋਕਾਂ ਦੀਆਂ ਬੁਰਾਈਆਂ ਸੁਣਗੀਆਂ, ਬਦਫੈਲੀਆਂ ਸੁਣਗੇ ਕੰਨ, ਜੇ ਮਨ ਮੈਲੇ ਨੇ ਤੁਹਾਡੀ ਜ਼ਬਾਨ ਮੈਲੀ ਆ, ਇਹ ਚੁਗਲੀ ਨਿੰਦਾ ਕਰੇਗੀ, ਇਹ ਗਾਲੀ ਗਲੋਚੀ ਕਰੇਗੀ,
ਮੰਦਾ ਬੋਲੇਗੀ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਸਾਰੀ ਦੁਨੀਆਂ ਜਿਹੜੀ ਤੁਸੀਂ ਗੱਲ ਕੀਤੀ ਸੀ ਕਿ ਗੁਰਮਤਿ ਨਾਲ ਜੁੜੀਏ, ਬਿਲਕੁਲ ਠੀਕ 100% ਗੁਰਮਤ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਫਾਰਮੂਲੇ ਹੀ ਇਹ ਦਿੱਤੇ ਨੇ ਕਿ ਜੀਵਨ ਜੀਵਨ ਕਿਵੇਂ ਬਣਨਾ, ਜ਼ਿੰਦਗੀ ਜ਼ਿੰਦਗੀ ਬਣਨੀ ਕਿਵੇਂ ਆ, ਜੀਵਨ ਜਾਂਚ ਜੀ, ਜੀਵਨ ਜਾਂਚ, ਬਿਲਕੁਲ ਸ਼ਾਬਾਸ਼, ਵੈਰੀ ਗੁੱਡ, ਬਿਲਕੁਲ ਜੀਵਨ ਜਾਂਚ ਵਾਸਤੇ ਗੁਰੂ ਨਾਨਕ ਪਾਤਸ਼ਾਹ ਨੇ ਚਾਰ ਉਦਾਸੀਆਂ ਧਾਰਨ ਕੀਤੀਆਂ ਸੀ ਵੀ ਸੱਚ ਨਾਲ ਜੁੜੋ ਤੇ ਕੂੜ ਜਿਹੜਾ ਝੂਠ ਵਾ ਇਹ ਤੋਂ ਦੂਰ ਹੋ ਜਾਓ, ਮਨ ਜਿਹੜਾ ਮਨ ਇਹ ਬਹੁਤ ਮੈਲਾ, ਮਨ ਦੇ ਨਾਲ ਨਾ ਜੁੜੋ, ਮਨ ਨੂੰ ਆਪਣੀ ਬੁੱਧੀ ਦੇ ਅਧੀਨ ਕਰੋ, ਬੁੱਧੀ ਨੂੰ ਮਨ ਦੇ ਅਧੀਨ ਨਾ ਕਰ ਦਿਓ ਵੀ ਅੱਜ ਉਹ ਹੀ ਕੁੱਝ ਰਿਹਾ ਬਲ ਸਾਹਿਬ, ਇਹ ਸਾਰੀ ਦੁਨੀਆਂ ਦੇ ਵਿੱਚ ਜਿਹੜਾ ਬਾਵੇਲਾ ਮਚਿਆ ਹੋਇਆ ਮਚਿਆ ਇਸ ਕਰਕੇ ਆ, ਮਨ ਉੱਪਰ ਹੋ ਗਿਆ ਤੇ ਮਤ ਨੀਵੀਂ ਹੋ ਗਈ, ਹਾਲਾਂਕਿ ਸਾਡਾ ਸਾਡਾ ਤੇ ਸੰਦੇਹ ਸਾਡਾ ਤੇ ਮਰਿਆਦਾ ਹੀ ਇਹ ਹੈ ਕਿ ਜਿਹੜਾ ਆਪਣੇ ਮੀਰੀ ਤੇ ਪੀਰੀ ਪੀਰੀ ਉੱਪਰ ਵਾ, ਭਾਵ ਧਰਮ ਉੱਪਰ ਵਾ ਤੇ ਰਾਜਨੀਤੀ ਹੇਠਾਂ ਆ, ਇਹ ਬਾਵੇਲਾ ਮਚਿਆ ਦੁਨੀਆਂ ਵਿੱਚ ਤਾਂ ਆ ਤਾਂ ਕਿ ਉਲਟ ਹੋ ਗਿਆ ਸਾਰਾ ਕੁਝ, ਹਾਂਜੀ, ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਸੰਦੇਸ਼ ਆਦੇਸ਼ ਤੇ ਉਪਦੇਸ਼ ਸੀਗਾ ਉਸ ਤੋਂ ਉਲਟ ਕਰ ਰਹੀ ਦੁਨੀਆਂ ਤੇ ਦੁਨੀਆਂ ਦੇ ਵਿੱਚ ਦੇਖ ਲਓ ਹਲ ਚਲ ਮਚੀ ਪਈ ਆ, ਦੱਸੋ ਨਹੀਂ ਮਚੀ ਜੀ ਜੀ, ਤੇ ਲਓ ਮੈਂ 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 ਗੁਰੂ ਨਾਨਕ ਪਾਤਸ਼ਾਹ ਦੇ ਜਿਹੜਾ ਉਪਦੇਸ਼ ਵਾ ਉਹਨੂੰ ਆਪਣੀ ਭਾਸ਼ਾ ਦੇ ਵਿੱਚ ਪੇਸ਼ ਕਰ ਦਿਆਂ, ਇੱਕ ਅੱਧਾ ਮਿੰਟ ਲੱਗਣਾ ਮਸਾਈ ਜੀ ਜੀ, ਅੱਗੇ ਬਲ ਸਾਹਿਬ ਲਿਖਿਆ ਵੀ ਮੇਰਾ ਮਨ ਹੀ ਮੇਰੇ ਕਰਮ ਕਰਦਾ, ਹਾਂਜੀ, ਮੇਰਾ ਮਨ ਹੀ ਮੇਰੇ ਕਰਮ ਕਰਦਾ, ਮੇਰੇ ਤਾਂ ਇਹ ਸਮਝਾਉਣ ਦੀ ਸੋਚ ਰੱਖੀਏ, ਜੇ ਤੁਸੀਂ ਗੱਲ ਕੀਤੀ ਫਿਰ ਸੋਚ ਉੱਚੀ ਰੱਖੀਏ, ਮੇਰਾ ਮਨ ਹੀ ਮੇਰੇ ਕਰਮ ਕਰਦਾ, ਮੇਰੇ ਤਾਂ ਇਹ ਸਮਝਾਉਣ ਦੀ ਸੋਚ ਰੱਖੀਏ, ਓਏ ਨਫ਼ਰਤ ਕੀਤਿਆਂ ਕੁਝ ਨਾ ਹੱਥ ਆਵੇ, ਪਿਆਰ ਵਧਾਉਣ ਦੀ ਯਾਰੋ ਸੋਚ ਰੱਖੀਏ ਜੀ, ਬੇ ਟੰਗਾਂ ਖਿੱਚਣ ਦੀ ਸੋਚ ਨੂੰ ਟੰਗ ਛਿੱਕੇ, ਟੰਗਾਂ ਖਿੱਚਣ ਦੀ ਸੋਚ ਨੂੰ ਟੰਗ ਛਿੱਕੇ, ਸੋਚ ਉੱਚੀ ਅਪਣਾਉਣ ਦੀ ਸੋਚ ਰੱਖੀਏ, ਓਏ ਰੋਣ ਵਾਲਿਆਂ ਦਾ ਨਹੀਂ ਸ਼ੁਮਾਰ ਕੋਈ, ਰੋਂਦਿਆਂ ਤਾਂ ਹੀ ਹਸਾਉਣ ਦੀ ਸੋਚ ਰੱਖੀਏ ਜੀ ਜੀ ਜੀ, ਵਾਹ ਬਈ, ਧਰਮ ਖਾਤਰ ਸ਼ੁਕਰੀਆ, ਧਰਮ ਖਾਤਰ ਹੀ ਧੜਾਂ ਤੋਂ ਸਿਰ ਲੱਥਣ ਜੀ, ਧਰਮ ਖਾਤਰ ਹੀ ਧੜਾਂ ਤੋਂ ਸਿਰ ਲੱਥਣ, ਧਰਨੀ ਧਰਦਾ ਧਰਮ ਕਮਾਉਣ ਦੀ ਸੋਚ ਰੱਖੀਏ, ਓਏ ਵਾਰ ਵਾਰ ਨਾ ਕਹਿੰਦੇ ਮਿਲੇ ਵਾਰੀ ਮਿਲਿਆ ਲਾਭ ਉਠਾਉਣ ਦੀ ਸੋਚ ਰੱਖੀਏ ਜੀ ਜੀ, ਜਿਸ ਫੁੱਟ ਨੇ ਬਲ ਸਾਹਿਬ ਜਿਸ ਫੁੱਟ ਨੇ ਧੜਾ ਧੜ ਧੜੇ ਖੜੇ ਕੀਤੇ, ਅੱਜ ਉਹ ਕੁਛ ਹੋ ਰਿਹਾ ਮੈਂ ਕਿਹਾ ਕਿ ਹਟਿਆ, ਹਾਂਜੀ, ਜਿਸ ਫੁੱਟ ਨੇ ਧੜਾ ਧੜ ਧੜੇ ਖੜੇ ਕੀਤੇ ਉਹ ਤੋਂ ਖਹਿੜਾ ਛਡਾਉਣ ਦੀ ਸੋਚ ਰੱਖੀਏ, ਓਏ ਜਿਸ ਹੰਕਾਰ ਨੇ ਕੱਖ ਨਾ ਰਹਿਣ ਦਿੱਤਾ ਉਹਦੀ ਅਲਖ ਮੁਕਾਉਣ ਦੀ ਸੋਚ ਰੱਖੀਏ ਜੀ, ਬਈ ਮੇਰਾ ਮੇਰਾ ਨੇ ਜੱਗ ਦੀ ਮੱਤ ਮਾਰੀ, ਮੇਰਾ ਮੇਰਾ ਨੇ ਜੱਗ ਦੀ ਮੱਤ ਮਾਰੀ, ਤੇਰਾ ਤੇਰਾ ਧਿਆਉਣ ਦੀ ਸੋਚ ਰੱਖੀਏ, ਓਏ ਪਾਪ ਕੀਤਿਆਂ ਕਦੇ ਨਾ ਪੱਤ ਬੰਦੀ ਇਹ ਤੋਂ ਪੱਲੂ ਬਚਾਉਣ ਦੀ ਸੋਚ ਰੱਖੀਏ ਜੀ, ਬਈ ਭਾਈ ਪੈਸੇ ਨਾਲ ਕਦੇ ਕੋਈ ਰੱਜਿਆ ਨਾ, ਦੇਖ ਲਾ ਦੁਨੀਆਂ ਦੇ ਵਿੱਚ ਆਪਣੇ ਪੰਜਾਬ ਭਾਰਤ ਦੇ ਵਿੱਚ ਅਰਬਪਤੀ ਬੈਠੇ ਨੇ ਉਹ ਕਿਹੜਾ ਰੱਜ ਗਏ ਨੇ, ਹਾਂਜੀ, ਪਾਪ ਪਾਈ ਪੈਸੇ ਨਾਲ ਕਦੇ ਕੋਈ ਰੱਜਿਆ ਨਾ, ਸਬਰ ਸੰਤੋਖ ਚ ਆਉਣ ਦੀ ਸੋਚ ਰੱਖੀਏ, ਭੇਖਾ ਨਾਲ ਨਾ ਕਦੇ ਭਗਵਾਨ ਪਾਇਆ, ਭੋਲੇ ਪਾਰ ਜਾਣ ਦੀ ਸੋਚ ਰੱਖੀਏ, ਸ਼ੈਤਾਨੀ ਛੱਡ ਦਈਏ ਜੀ ਜੀ, ਆਖਰੀ ਬੰਦ ਬਲ ਸਾਹਿਬ ਆਖਰੀ ਬੰਦ ਬੋਲ ਕੇ ਮੈਂ ਤੁਹਾਤੋਂ ਖਿਮਾ ਲੈ ਲੈਣੀ ਆ, ਬਈ ਕੇਵਲ ਭੰਡਣ ਖਾਤਰ ਹੀ ਭਲਿਆਂ ਨੂੰ ਭੰਡੀਏ ਨਾ, ਹਾਂਜੀ, ਕੇਵਲ ਭੰਡਣ ਖਾਤਰ ਹੀ ਭਲਿਆਂ ਨੂੰ ਭੰਡੀਏ ਨਾ, ਹਰਦਮ ਭਲਾ ਮਨਾਉਣ ਦੀ ਸੋਚ ਰੱਖੀਏ, ਓਏ ਗੱਲੀ ਬਾਤੀ ਨਾ ਮੰਜ਼ਿਲ ਕਿਤੇ ਪਾਈ, ਸਿਰਤਰੀ ਟਿਕਾਉਣ ਦੀ ਸੋਚ ਰੱਖੀਏ ਜੀ ਜੀ, ਬਈ ਬੇਰੁੱਖਾਂ ਤੇ ਬੇਮੁੱਖਾਂ ਦਾ ਕਿਤੇ ਨਾ ਮੁੱਲ ਪੈਂਦਾ, ਬੇਰੁੱਖਾਂ ਤੇ ਬੇਮੁੱਖਾਂ ਦਾ ਕਿਤੇ ਨਾ ਮੁੱਲ ਪੈਂਦਾ, ਸੁਰਖਰੂ ਹੋ ਕੇ ਜਾਣ ਦੀ ਸੋਚ ਰੱਖੀਏ, ਓਏ ਬਖਸ਼ਿੰਦ ਗੁਰੂ ਦੇ ਚਰਨੀ ਢਹਿ ਭੋਗਲ, ਆਪਣੀ ਭੁੱਲ ਬਖਸ਼ਾਉਣ ਦੀ ਸੋਚ ਰੱਖੀਏ, ਬਖਸ਼ਿੰਦ ਗੁਰੂ ਦੇ ਚਰਨੀ ਢਹਿ ਭੋਗਲ, ਆਪਣੀ ਭੁੱਲ ਬਖਸ਼ਾਉਣ ਦੀ ਸੋਚ ਰੱਖੀਏ ਯਾਰੋ, ਆਪਣੀ ਭੁੱਲ ਬਖਸ਼ਾਉਣ ਦੀ ਸੋਚ ਰੱਖੀਏ, ਭੋਗਲ ਸਾਹਿਬ ਜੀ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ ਜੀ, ਗੱਲ ਜਿਵੇਂ ਕੀਤੀ ਜਾ ਰਹੀ ਹੈ ਮਦਨਜੀਤ ਸਿੰਘ ਜੀ, ਠੱਗੀ ਝੂਠ ਜਿਹੜੀ ਅਸੀਂ ਗੱਲ ਕਰ ਰਹੇ ਸੀ ਨਾ, ਸਾਡੀ ਗੱਲ ਵਿੱਚ ਰਹਿ ਗਈ, ਭੋਗਲ ਸਾਹਿਬ ਨੇ ਉਹ ਜ਼ਿਕਰ ਹੀ ਨਹੀਂ ਕੀਤਾ, ਜਿਹੜੀ ਗੱਲ ਚੱਲ ਰਹੀ ਸੀ MSP ਦੀ, ਸਾਡੇ ਲਈ ਬਹੁਤ ਮਹੱਤਵਪੂਰਨ ਮਾਮਲਾ ਹੈਗਾ ਪੰਜਾਬ ਲਈ, ਹਾਂਜੀ, ਔਰ ਇਹਦੇ ਵਿੱਚ ਜਿਹੜਾ ਹਾਲੇ ਤੱਕ ਕੇਂਦਰ ਸਰਕਾਰ ਨੇ ਕੋਈ ਫੈਸਲਾ ਨਹੀਂ ਕੀਤਾ ਕਿ ਆੜ੍ਹਤੀਆਂ ਦਾ ਕਮਿਸ਼ਨ ਜਾਰੀ ਕੀਤਾ ਜਾਏਗਾ ਨਹੀਂ ਕੀਤਾ ਜਾਏਗਾ, ਪੇਂਡੂ ਵਿਕਾਸ ਫੰਡ ਜਾਰੀ ਕੀਤਾ ਜਾਏਗਾ ਨਹੀਂ ਕੀਤਾ ਜਾਏਗਾ, ਇਹ ਬਹੁਤ ਵੱਡੀ ਰਕਮ ਬਣਦੀ ਹੈ ਔਰ ਪੰਜਾਬ ਦੇ ਪਿੰਡਾਂ ਦੇ ਲਈ ਬਹੁਤ ਇੰਪੋਰਟੈਂਟ ਹੈ, ਬਹੁਤ ਮਹੱਤਵਪੂਰਨ ਆ ਇਹ ਰਕਮ ਜਿਹੜੀ ਹੈ ਜੀ,
और जे केंद्र सरकार ये बेशक क्योंकि अंदोलन चल रहा है किसानों का अंदोलन के मद्देनज़र किसान की कणक खरीदने लिए तराशी जारी कर दी है जी पर जेडे आ दूजे मसले है वो जे जारी नहीं हुंदा तो पंजाब का टकराव जेड़ा केंद्र नाल वह बनया रहना है और पंजाब नू इस तरह पंजाब दे विच इस तरह पंजाब दे नाल रवित कराया जेड़ा केंद्र सरकार का ये बहुत माड़ा आ ये गलत वितकरा है ये नाल पंजाब दे अर्थचारे का बहुत वड्डा नुकसान होएगा जिवें कि केंद्र सरकार ने पंजाब नू निशाने ते रख्या होया है जी गल कर रहा सी मदनदीप सिंह जी जिहड़ी इमानदारी की जगह बेईमानी झूठ लालच भारत दे विच भी भावें कि विदेशां दे विच भी घोटाले हुंदे ने भारत दे विच भी सरकारां घोटाले जिहड़े काफ़ी आउंदे आ घोटालियां दी गल दे विच इक पिछले दिनी जिहड़ा काफ़ी मसला उभर के आया सी राफेल जां राफल भी कहिंदे आ उहनूं जिहड़ा सौदे दा जिहड़ा होया सी उहदे विच कांग्रेस मुड़ के आवाज़ चुकी है इस मामले ते गलबात कर रही है की लगदा जी इह मसले बारे थोड़ा जिहा दस्सदे होए कांग्रेस दी जिहड़ी स्टैप है चक्की है जी किवें वेखदे हो देखो इह बड़ा वड्डा मामला इह कोई छोटा मामला तां है नहीं जी ये कोई छोटी मोटी रकम तो है नहीं जो ये कहें भी एक लाख यूरो तो वादा जो घपला ये होया आ तो ये जांच करवानी चाहिए है क्यों नहीं करवाई जा रही जांच सो इस करके पहला भी मामला उठाया कि रफाल की जी खरीद है जी कि फ्रांस तो ये जे जंगी जहाज खरीदे गए सी ओदे विच कांग्रेस ने दोष लाया सी कि एदे विच वड्डी कपड़ेबाजी हुई है जी ये बड़ा चर्चा च रहा मामला तुहानू पता ही है कि ये जिहड़ा जहाज खरीदे गए आ ये अंबानिया दी बकायदा कंपनी तैयार की गई जिहड़ी है एजेंसी तैयार की गई और उहदे राहीं इहदी खरीद हुई है जी और उदों इहदा बड़ा रौला पिया सी और ये मामला जिहड़ा सुप्रीम कोर्ट दे विच भी गया सी पर सुप्रीम कोर्ट ने इहनू एंटरटेन नहीं कीता इहदी सुनवाई नहीं की पर एक बार फिर कांग्रेस दोबारा अगे आई और कांग्रेस ने एक बार फिर ये मंग की जांच की और यदि जांच निरपक्ष होनी चाहिए है क्योंकि देखो जो भारतीय जनता पार्टी की सरकार आई सी जो भारतीय जनता पार्टी ने कंपेन की सी 14 दी चोणों के लोग सभा चोणों के उदो भ्रिष्टाचार के मामले पर ही चोन लड़ी सी भारतीय जनता पार्टी ने और सरकार बनाने सफल हुई सी जी पर हुण जिहड़े दोष लग रहे हैं भारतीय जनता पार्टी के उपर खास करके असं रफाल की गल कर रहे हैं तो ये जांच क्यों नहीं करवाई जी निरपक्ष जांच क्यों नहीं करवाई जा रही जी ये बड़ी अजीब गल हैगी है सो साढ़े देश दे विच बार बार बहुत वड्डे वड्डे घोटाले उठ रहे हैं हरेक सरकार दे वेले उठते हैं असं ये नहीं कहते कि सिर्फ भारतीय जनता पार्टी की सरकार वेले उठ रहे हैं इस तो पहला जदों कांग्रेस की सरकार सी तां भी उठते रहे हुण भारतीय जनता पार्टी की सरकार है तां भी उठते रहे और ये कोई छोटे मोटे घपले नहीं है बहुत वड्डे घोटाले है इन्हां विच घोटाले कौन करन वाला है सरकार की भूमिका की हैगी है सरकार दे विच बंदे बैठे जिहड़े उन्हां दी भूमिका की हैगी है सरकार दे एजेंट कौन हैगे आ जिहड़े इस तरह का घपला कर रहे आ जी ये सारियां चीज़ां बाहर आउणियां चाहीदियां जनतक होणियां चाहीदियां ये नहीं कि कोई बंदा घोटाला करदा बहुत वड्डा साडे नाल धोखा करदा साडे देश नाल और इन्नी वड्डी रकम ठगदा आ वो जाके विदेशों के शरण लैके बह जाता तो कुछ बिगड़ता नहीं ठीक है पहला तुम देख लो बैंक जेड़े बैंकों का तबाह करता बैंकों का पैसा लैके किन्ने लोग बैठे आ मेली की गल कर रहे हो तुम जिदी मर्जी गल कर रहे हो और ये जरा चल रहा है इसे सरकार के बड़े वे वे घोटाले हुए हैं बैंकों के बड़े वे घोटाले हुए रफाल का वाडा घोटाला होया सत्यम का बड़ा वाडा घोटाला होया सो बहुत वे वे घोटाले हुए आ और इन घोटाले की जांच होनी चाहिए है ये सरकार सती सुतरी बनी बैठी है दसो तुसी जिहड़ी घोटालियां नूं उजागर करके सत्ता विच आई सी अज जदों इहदी इस सरकार की जिम्मेवारी आई है तो यह सरकार नूं कोई पुछण वाला ही है नहीं तुहानूं बहुमत इस करके नहीं दिता लोगों ने कि तुसी घपले करी जाओ और हजम करी जाओ तुहानूं कोई पुछण वाला ही ना होवे कांग्रेस ने हुण इह मामला उठाया पर जिस जोर ते जिस जबरदस्त तरीके नाल इस मामले नूं उठाउणा चाहीदा सी उह नहीं हाले तक गल सामने आई मीडिया भी तुसी देख लो मीडिया भी बहुता कोई इहदे ते कोई मीडिया बिल्कुल ही इहनूं सामने नहीं लैके आ रहा जी मीडिया इहनूं इस तरह टाल मटोल कर रहा इन्नी छोटी खबर बनाउंदा है कि लोग उहनूं पढ़ के ते बस अखां तोले कर देंदे आ लोग भी बड़े मैं तां यार साडे देश दे लोकां ते बड़ा हैरान आ भी इहनां वड्डे वड्डे घोटालियां नूं समझदे कुछ नहीं पए उह ऐं मतलब कि कमाल ही हो गई उहनां नूं इह वी नहीं पता भी पैसा तुहाडा ही है तुसीं मजदूरियां करदे मेहनत करदे सरकार थोड़े पैसे खाई जांदी है जी और तुसीं चुप करके
ਸੁਣੀ ਜਾ ਰਹੀ ਸੀ ਜੀ ਕਪੜਿਆਂ ਦੀ ਗੱਲ ਚੱਲ ਰਹੀ ਹੈ ਹੁਣ ਤਾਂ ਸਵਾਲ ਈਵੀਐਮ ਤੇ ਵੀ ਜਿਵੇਂ ਚੱਕੇ ਜਾ ਰਹੇ ਸੀ ਈਵੀਐਮ ਦਾ ਜਿਹੜਾ ਮਸਲਾ ਆਇਆ ਉਹਦੇ ਵਿੱਚ ਅਸਾਮ ਦੇ ਵਿੱਚ ਚੋਣਾਂ ਦੇ ਵਿੱਚ ਦੀਮਾ ਹਸਾਓ ਜ਼ਿਲ੍ਹੇ ਦੇ ਵਿੱਚ ਈਵੀਐਮ ਦਾ ਇੱਕ ਮਸਲਾ ਆਇਆ ਜਿਹਦੇ ਵਿੱਚ ਵੋਟ ਪਾਉਣੇ ਵਾਲੇ ਜਿਹੜੇ ਵੋਟਰ ਸੀ ਉਹਨਾਂ ਦੀ ਗਿਣਤੀ 90 ਪਰ ਜਿਹੜੀਆਂ ਸ਼ੋ ਹੋਈਆਂ ਵੋਟਾਂ 171 181 ਜੀ 181 ਜੀ ਅੰਕੜਾ ਵਧਿਆ ਜੀ ਅੰਕੜਾ ਵਧਿਆ ਹੁਣ ਤੁਸੀਂ ਦੇਖੋ ਵੀ ਇੱਥੇ ਹੀ ਜੀ ਇਸੇ ਹਲਕੇ ਦੇ ਵਿੱਚ ਪਹਿਲਾਂ ਇੱਕ ਜੀਪ ਦੇ ਵਿੱਚ ਈਵੀਐਮ ਮਸ਼ੀਨ ਮਿਲਦੀ ਭਾਰਤੀ ਜਨਤਾ ਪਾਰਟੀ ਦੇ ਇੱਕ ਵਿਧਾਇਕ ਦੇ ਵਾਹਨ ਚੋਂ ਹਾਂਜੀ ਔਰ ਜਦੋਂ ਰੌਲਾ ਪੈ ਜਾਂਦਾ ਆ ਤੇ ਉੱਥੇ ਕੁਝ ਅਧਿਕਾਰੀ ਸਸਪੈਂਡ ਕੀਤੇ ਜਾਂਦੇ ਆ ਚੋਣ ਕਮਿਸ਼ਨ ਵੱਲੋਂ ਔਰ ਹੁਣ ਤਾਂ ਸਿੱਧਾ ਹੀ ਮਤਲਬ ਇਹ ਕਿ ਕਮਾਲ ਹੀ ਹੋ ਗਈ ਹੈ ਵੀ ਪੈਂਦੀਆਂ ਉੱਥੇ ਮਤਲਬ ਪਾਉਣ ਵਾਲੇ ਵੋਟਰ ਜਿਹੜੇ ਹੈਗੇ 90 ਹੈ ਤੇ ਮਸ਼ੀਨ ਦੱਸ ਰਹੀ ਵੀ 181 ਵੋਟਾਂ ਪਈਆਂ ਇਹਦਾ ਮਤਲਬ ਇਹ ਆ ਵੀ ਜਿਹੜੇ ਦੋਸ਼ ਲੱਗ ਰਹੇ ਆ ਵੀ ਭਾਰਤੀ ਜਨਤਾ ਪਾਰਟੀ ਈਵੀਐਮ ਦੇ ਸਹਾਰੇ ਨਾਲ ਸਰਕਾਰ ਬਣਾਉਂਦੀ ਹੈ ਤੇ ਹੁਣ ਤਾਂ ਸਿੱਧੀ ਤੁਹਾਡੇ ਸਾਹਮਣੇ ਗੱਲ ਆ ਗਈ ਹੈ ਹੋਰ ਵੀ ਮਸ਼ੀਨਾਂ ਇੱਦਾਂ ਹੀ ਹੋਣੀਆਂ ਪੰਜ ਅਧਿਕਾਰੀ ਸਸਪੈਂਡ ਕੀਤੇ ਆ ਜੇ ਇਲੈਕਸ਼ਨ ਕਮਿਸ਼ਨ ਨੇ ਅਧਿਕਾਰੀ ਸਸਪੈਂਡ ਕੀਤੇ ਆ ਇਹਦਾ ਮਤਲਬ ਉਹਨਾਂ ਦੇ ਦੋਸ਼ ਆ ਕਿ ਉਹਨਾਂ ਨੇ ਕੀਤਾ ਘਪਲਾ ਔਰ ਕਰਵਾਇਆ ਕਿਹਨੇ ਹੈ ਉਹਦੇ ਤੇ ਵੀ ਕੇਸ ਦਰਜ ਕਰੋ ਉਹਨੂੰ ਵੀ ਅੰਦਰ ਕਰੋ ਸਵਾਲ ਤੇ ਇਹਨੇ ਵੀ ਕਰਾਇਆ ਕਿਹਨੇ ਹੈ ਅਧਿਕਾਰੀਆਂ ਨੇ ਕੋਈ ਅਧਿਕਾਰੀਆਂ ਦਾ ਇੰਟਰਸਟ ਕੋਈ ਉਹਨੂੰ ਤਾਂ ਆਪਣਾ ਰਿਸ਼ਤੇਦਾਰ ਤਾਂ ਖੜਾ ਨਹੀਂ ਸੀ ਉਹਨੂੰ ਤਾਂ ਅਧਿਕਾਰੀਆਂ ਨੂੰ ਤਾਂ ਕਿਹਾ ਗਿਆ ਹੋਣਾ ਵੀ ਕਰਾਓ ਨਹੀਂ ਤਾਂ ਤੁਹਾਨੂੰ ਅਸੀਂ ਅਗਰ ਦੇਖ ਲਾਂਗੇ ਅਧਿਕਾਰੀ ਕਿਹੜਾ ਕੋਈ ਅਧਿਕਾਰੀ ਇਹੀ ਹੈ ਕੋਈ ਮਾਸਟਰ ਲੱਗਿਆ ਕੋਈ ਕਿਸੇ ਹੋਰ ਦੇ ਦਫ਼ਤਰ ਦੇ ਬਾਬੂ ਹੈ ਜਾਂ ਕੋਈ ਅਫਸਰ ਹੈ ਮਾੜਾ ਮੋਟਾ ਵਿਚਾਰਾ ਠੀਕ ਹੈ ਨਾ ਤੇ ਜੇ ਉਹਨੂੰ ਕਿਹਾ ਜਾਵੇ ਵੀ ਜੇ ਤੁਸੀਂ ਨਾ ਕੀਤਾ ਤਾਂ ਤੁਹਾਨੂੰ ਨੌਕਰੀ ਕਰਨੀ ਔਖੀ ਕਰ ਦਿਆਂਗੇ ਕੀ ਕਰੇਗਾ ਬੰਦਾ ਉਹ ਗੱਲ ਤੇ ਇਹ ਵੀ ਕਰਾਉਣ ਵਾਲਾ ਕੌਣ ਆ ਕਰਨ ਵਾਲਿਆਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ ਕਰਾਉਣ ਵਾਲੇ ਨੂੰ ਵੀ ਮਿਲਣੀ ਚਾਹੀਦੀ ਹੈ ਕਰਾਉਣ ਵਾਲਾ ਸਪਸ਼ਟ ਤੌਰ ਤੇ ਉਹੀ ਹੈ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਆ ਸੋ ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਸਾਡੇ ਨਾਲ ਜੁੜੇ ਰਹੋ ਤੁਹਾਡਾ ਕੀ ਵਿਚਾਰ ਹੈ ਇਹਨਾਂ ਮਸਲਿਆਂ ਤੇ ਤੁਸੀਂ ਆਪਣੀ ਰਾਏ ਦੇ ਸਕਦੇ ਹੋ ਜਾਂ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਉਪਜ ਰਿਹਾ ਹੈ ਉਹਦੇ ਬਾਰੇ ਤੁਸੀਂ ਪੁੱਛ ਸਕਦੇ ਹੋ ਮਦਨਦੀਪ ਸਿੰਘ ਜੀ ਸਾਡੇ ਨਾਲ ਹਾਜ਼ਰ ਨੇ ਮਿਲਦੇ ਹਾਂ ਜੀ ਬ੍ਰੇਕ ਤੋਂ ਬਾਅਦ